Godfred, say hi. You like it? This winter and snow. Why? It's lovely. हाँ ਲਵਲੀ ਕਿੱਦਾਂ ਦਾ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਕੈਨੇਡਾ 'ਚ। 25 ਲੱਖ ਲਾਤਾ। ਹਾਂ ਹੋਰ ਕਰਜ਼ਾ ਚੁੱਕ ਲੈ 20 ਲੱਖ ਦਾ। ਇੱਥੇ ਆ ਕੁਛ ਜੇ ਲੋਕੋ ਅੱਗੇ ਆਹੋ ਸਵਾਦ ਆ ਰਿਹਾ ਪੂਰਾ ਅੱਜ ਜ਼ਿੰਦਗੀ ਦਾ। ਹਾਂ ਟੈਂਪਰੇਚਰ ਕਿੰਨਾ ਹੈ ਅੱਜ? ਟੈਂਪਰੇਚਰ ਹੈਗਾ ਭਾਜੀ -25 25 ਮਾਈਨਸ। ਇਹ ਆ ਤੇ bro ਮਾਂ ਮੇਰੀ ਲਾ ਗਈ ਮਾਈਨਸ ਹੋਰ 25 ਹੈਂ? 50। ਮੇਰੀ ਮੰਮੀ ਕਦੀ -50 25 ਮੰਮੀ ਔਰ 25 ਮੇਰੇ ਹਨ। ਹਾਂ -50 ਹੋ ਗਿਆ। ਸੜਕਾਂ ਤੇ ਆ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ ਵੀ ਇੱਥੇ ਆਹੋ ਜਨਤਾ ਸੜਕ ਨਹੀਂ ਜੀ। ਕਿਆ ਵੈਦਰ ਹੈ ਯਾਰ। ਇਹ ਲਵਲੀ ਦੀ ਫ੍ਰੈਂਚ ਵਨੀਲਾ। ਇੰਨੇ ਬਚਾਉਣਾ ਮੈਨੂੰ। ਆਹੋ ਯਾਰ ਇਹ ਫ੍ਰੈਂਚ ਵਨੀਲਾ ਬਹੁਤ ਪੀਂਦਾ ਹੈ ਇਹ। ਅੱਜ ਤਾਂ ਲਾਰਜ ਚੱਕੀ ਆ ਇਹਨੇ। ਮੌਸਮ ਕਰਕੇ ਪੀਣ ਲੱਗੇ ਨਹੀਂ ਤੇ ਮੈਂ ਪੀਂਦਾ ਨਹੀਂ ਹੁੰਦਾ। ਇਹਨੇ ਜਾਂਦੇ ਪੀਣੀ ਆ ਫਿਰ ਲਾਰਜ ਦੁਆਰਾ। ਬਹੁਤ ਬੁਰਾ ਹਾਲ ਅੱਜ ਤਾਂ। ਗੱਡੀ ਵਾਲਿਆਂ ਨੂੰ ਕਹਣਾ ਬਈ ਤੇ ਪਣੀ ਜਗ੍ਹਾ ਜੀ ਦਾ ਚਾਹੀਦੀ ਸਾਹਮਣੇ ਲੱਗਣਾ। ਇਹਦਾ ਨਾਂ ਆ ਗੋਡਫਰੈਡ। ਠੰਡ ਬਹੁਤ ਮੰਨਦਾ ਚੋਬਰ ਇਹ। ਗੋਡਫਰੈਡ ਆਲ ਗੁੱਡ? ਗੁੱਡ ਹੈ ਗੁੱਡ ਸਲੋ। ਪੀਪਲ ਸਪੈਂਡ 40 ਲੱਖ ਸਵਾਦ ਆ ਰਿਹਾ ਜ਼ਿੰਦਗੀ ਦਾ। ਵੀ ਸਪੈਂਡ 40 ਲੱਖ ਟੂ ਸੀ ਸਨੋ। ਕਿੱਦਾਂ ਹੁਣ ਬੋਲ? We spent 40 lakhs to see snow. Yeah bro. ਕੁੱਲੂ ਮਨਾਲੀ ਇੱਥੇ ਸਾਡੇ ਕਦਮਾਂ 'ਚ ਫਿਰਦਾ ਜੀ ਸਾਨੂੰ। ਹਾਂ ਕੁੱਲੂ ਮਨਾਲੀ ਆਜੋ ਜੀ ਨੇ ਆਉਣਾ ਆ ਨਜ਼ਾਰਾ ਲੈਣ ਇੱਥੇ।